सत श्री अकाल ते जी आयां नूं जी सारिਆਂ ਨੂੰ ਤੁਹਾਡਾ ਸਭ ਦਾ ਬਹੁਤ-ਬਹੁਤ ਸਵਾਗਤ ਹੈ ਤੁਹਾਡੇ ਆਪਣੇ ਕੁਕਿੰਗ ਚੈਨਲ ਖਾਣਾ ਮਨਪਸੰਦ ਪੰਜਾਬੀ ਵਿੱਚ। ਤੇ ਅੱਜ ਆਪਾਂ ਬਣਾਵਾਂਗੇ ਵੈਜੀਟੇਬਲ ਪਨੀਰ ਭੁਰਜੀ। ਤੇ ਤੁਸੀਂ ਪਨੀਰ ਭੁਰਜੀ ਤੇ ਆਮ ਤੌਰ ਤੇ ਬਣਾਈ ਹੋਏਗੀ, ਬਟ ਇਸ ਤਰੀਕੇ ਨਾਲ ਤੁਸੀਂ ਜ਼ਰੂਰ ਬਣਾ ਕੇ ਦੇਖਣਾ। ਬਹੁਤ ਹੀ ਈਜ਼ੀ ਤਰੀਕਾ ਹੈ ਤੇ ਬਹੁਤ ਹੀ ਡਿਫਰੈਂਟ ਟੇਸਟ ਆਉਂਦਾ ਹੈ ਸਬਜ਼ੀਆਂ ਨਾਲ। ਤੇ ਇੱਥੇ ਮੈਨੂੰ ਬ੍ਰੈਡ ਨਾਲ ਸਰਵ ਕੀਤਾ ਹੈ, ਤੁਸੀਂ ਪਰਾਂਠੇ ਪੂਰੀ ਕਿਸੇ ਵੀ ਚੀਜ਼ ਨਾਲ ਸਰਵ ਕਰ ਸਕਦੇ ਹੋ। ਤੇ ਇੱਥੇ ਜਿਹੜੇ ਇੰਗਰੀਡੀਐਂਟਸ ਲਿੱਤੇ ਨੇ ਉਹ ਆਪਾਂ ਵੇਖ ਲਾਂਗੇ। ਤੇ ਪਨੀਰ ਭੁਰਜੀ ਜਿਹੜੀ ਹੈ ਉਹ ਆਮ ਤੌਰ ਤੇ ਪਨੀਰ ਤੇ ਪਿਆਜ਼ ਟਮਾਟਰ ਨਾਲ ਬਣਾਈ ਜਾਂਦੀ ਹੈ, ਬਟ ਇੱਥੇ ਮੈਂ ਵੈਜੀਟੇਬਲਸ ਯੂਜ਼ ਕੀਤੀਆਂ ਨੇ ਤੇ ਇਹਦੇ ਨਾਲ ਹੀ ਤੁਸੀਂ ਹੋਰ ਵੈਜੀਟੇਬਲਸ ਵੀ ਯੂਜ਼ ਕਰ ਸਕਦੇ ਹੋ। ਤੇ ਇੱਥੇ ਮੈਂ 3 ਮੀਡੀਅਮ ਸਾਈਜ਼ ਦੇ ਟਮਾਟਰ ਲੈ ਕੇ ਉਹਨਾਂ ਨੂੰ ਚੌਪ ਕਰ ਲਿੱਤਾ ਸੀ। ਇੱਕ ਵੱਡੇ ਸਾਈਜ਼ ਦੀ ਗਾਜਰ ਹੈ ਤੇ ਇੱਕ ਵੱਡੇ ਸਾਈਜ਼ ਦੀ ਸ਼ਿਮਲਾ ਮਿਰਚ, 2 ਮੀਡੀਅਮ ਸਾਈਜ਼ ਦੇ ਪਿਆਜ਼ ਚੌਪ ਕਰ ਲਿੱਤੇ ਸਨ। ਤੇ ਇੱਥੇ ਲਿੱਤੀਆਂ ਨੇ ਉਬਲੀ ਹੋਈ ਮਟਰ। ਤੇ ਤੁਸੀਂ ਬੋਇਲ ਹੋਈ ਮਟਰ ਨਾ ਹੋਵੇ ਤਾਂ ਤੁਸੀਂ ਫਰੋਜ਼ਨ ਲੈ ਸਕਦੇ ਹੋ। ਤੇ ਇੱਥੇ ਇੱਕ ਛੋਟਾ ਚਮਚ ਜਿੰਨਾ ਅਦਰਕ ਤੇ 7-8 ਕਲੀਆਂ ਲਸਣ ਦੀਆਂ, ਇਹਨਾਂ ਨੂੰ ਵੀ ਬਾਰੀਕ ਚੌਪ ਕਰ ਲਿੱਤਾ ਸੀ। ਤੇ 300 ਗ੍ਰਾਮ ਪਨੀਰ ਹੈ, ਇਹ ਹੋਮਮੇਡ ਪਨੀਰ ਹੈ ਤੇ ਬੜਾ ਸੌਫਟ ਹੈ। ਜੇ ਤੁਸੀਂ ਚਾਹੋ ਤਾਂ ਮੈਂ ਤੁਹਾਡੇ ਨਾਲ ਰੈਸਿਪੀ ਜ਼ਰੂਰ ਸ਼ੇਅਰ ਕਰਾਂਗੀ। ਜੇ ਤੁਸੀਂ ਬਾਜ਼ਾਰ ਦਾ ਜਾਂ ਮਾਰਕੀਟ ਦਾ ਪਨੀਰ ਲੈ ਰਹੇ ਹੋ ਤਾਂ ਤੁਸੀਂ ਮਲਾਈ ਜਾਂ ਇਹਦੇ ਵਿੱਚ ਚਾਹੋ ਤਾਂ ਫਰੈਸ਼ ਕਰੀਮ ਵੀ ਐਡ ਕਰ ਸਕਦੇ ਹੋ, ਬਟ ਇਸ ਦੇ ਵਿੱਚ ਕੋਈ ਲੋੜ ਨਹੀਂ ਹੈ ਐਡ ਕਰਨ ਦੀ, ਕਿਉਂਕਿ ਇਹ ਬਹੁਤ ਜ਼ਿਆਦਾ ਸੌਫਟ ਹੈ। ਤੇ ਇਸ ਵਾਸਤੇ ਮੈਂ ਇਸ ਦੇ ਵਿੱਚ ਕੋਈ ਮਲਾਈ ਤੇ ਕਰੀਮ ਐਡ ਨਹੀਂ ਕਰਾਂਗੀ। ਤੇ ਬੜੀ ਹੀ ਸੌਫਟ ਪਨੀਰ ਭੁਰਜੀ ਬਣ ਕੇ ਰੈਡੀ ਹੋਏਗੀ। ਤੇ ਇਹ ਤੁਸੀਂ ਬੰਦ ਨਾਲ ਵੀ ਸਰਵ ਕਰ ਸਕਦੇ ਹੋ ਜਿਵੇਂ ਮਾਰਕੀਟ ਵਿੱਚ ਮਿਲਦੀ ਹੈ। ਤੇ ਇੱਥੇ ਮੈਂ 2 ਵੱਡੇ ਚਮਚ ਆਇਲ ਲਿੱਤਾ ਹੈ, ਇਹਦੇ ਵਿੱਚ ਐਡ ਕਰਾਂਗੇ ਅਦਰਕ ਤੇ ਲਸਣ ਤੇ ਇਸ ਨੂੰ ਬਿਲਕੁਲ ਗੋਲਡਨ ਕਲਰ ਆਉਣ ਤੱਕ ਅਸੀਂ ਫਰਾਈ ਕਰ ਲਾਂਗੇ। ਤੇ ਇੱਥੇ ਗੋਲਡਨ ਕਲਰ ਆ ਚੁੱਕਿਆ ਹੈ। ਤੇ ਹੁਣ ਆਪਾਂ ਐਡ ਕਰਾਂਗੇ ਪਿਆਜ਼ ਦਾ ਬਹੁਤਾ ਕਲਰ ਚੇਂਜ ਨਹੀਂ ਕਰਨਾ, ਬਹੁਤ ਗੋਲਡਨ ਕਲਰ ਨਹੀਂ ਚਾਹੀਦਾ ਸਾਨੂੰ। ਤੇ ਇੱਕ ਹਰੀ ਮਿਰਚ ਤੇ ਇੱਕ ਛੋਟਾ ਚਮਚ ਜਿੰਨੀ ਲਾਲ ਮਿਰਚਾਂ ਦਾ ਪਾਊਡਰ, ਤੁਸੀਂ ਤਿੱਖੀਆਂ ਜਾਂ ਜੋ ਵੀ ਤੁਹਾਨੂੰ ਪਸੰਦ ਹੋਏ ਉਹ ਐਡ ਕਰ ਸਕਦੇ ਹੋ। 2 ਚੁਟਕੀ ਜਿੰਨੀ ਹਲਦੀ ਡਾਲੀ ਹੈ ਮੈਂ, ਹਲਦੀ ਜਿਹੜੀ ਹੈ ਉਹ 2 ਚੁਟਕੀ ਲੈਣੀ ਹੈ, ਜ਼ਿਆਦਾ ਨਹੀਂ ਐਡ ਕਰਨੀ। ਇੱਕ ਛੋਟਾ ਚਮਚ ਨਮਕ, ਇੱਕ ਵੱਡਾ ਚਮਚ ਧਨੀਆ ਪਾਊਡਰ, ਅੱਧਾ ਛੋਟਾ ਚਮਚ ਜੀਰੇ ਦਾ ਪਾਊਡਰ, ਭੁਨੇ ਹੋਏ ਜੀਰੇ ਦਾ ਪਾਊਡਰ ਲਿੱਤਾ ਹੈ, ਸਾਦਾ ਜੀਰੇ ਦਾ ਪਾਊਡਰ ਨਹੀਂ ਹੈ। ਤੇ ਇਹਨੂੰ ਚੰਗੀ ਤਰੀਕੇ ਨਾਲ ਮਸਾਲਿਆਂ ਨੂੰ ਲੋ ਫਲੇਮ ਤੇ ਭੁੰਨਣ ਤੋਂ ਬਾਅਦ ਅਸੀਂ ਟਮਾਟਰ ਐਡ ਕਰ ਦਿੱਤੇ ਨੇ। ਤੇ ਟਮਾਟਰ ਪਾਉਣ ਤੋਂ ਬਾਅਦ ਇਹਨਾਂ ਨੂੰ 3-4 ਮਿੰਟ ਵਾਸਤੇ ਭੁੰਨਣਾ ਹੈ, ਜਦ ਤੱਕ ਕਿ ਇਹਦਾ ਜਿਹੜਾ ਆਇਲ ਹੈ ਉਹ ਸੈਪਰੇਟ ਨਾ ਹੋ ਜਾਵੇ। ਤੇ ਇੱਥੇ ਤੁਸੀਂ ਵੇਖ ਸਕਦੇ ਹੋ ਕਿ ਆਇਲ ਜਿਹੜਾ ਹੈ ਉਹ ਸੈਪਰੇਟ ਹੋ ਚੁੱਕਿਆ ਹੈ, ਕਿ ਆਇਲ ਛੱਡ ਦਿੱਤਾ ਹੈ ਮਸਾਲੇ ਨੇ। ਤਾਂ ਹੁਣ ਅਸੀਂ ਐਡ ਕਰਾਂਗੇ 2 ਚਮਚ ਜਿੰਨਾ ਪਾਣੀ ਤੇ ਐਡ ਕਰਾਂਗੇ ਬੋਇਲ ਕੀਤੇ ਹੋਏ ਮਟਰ। ਤੇ ਬਾਕੀ ਦੀਆਂ ਜਿਹੜੀਆਂ ਸਬਜ਼ੀਆਂ ਲਿੱਤੀਆਂ ਨੇ ਤੁਸੀਂ ਬਰੋਕਲੀ, ਫੁੱਲ ਗੋਭੀ, ਪੱਤਾ ਗੋਭੀ, ਜਿਹੜੀ ਵੀ ਸਬਜ਼ੀ ਤੁਹਾਨੂੰ ਪਸੰਦ ਹੋਏ ਤੁਸੀਂ ਐਡ ਕਰ ਸਕਦੇ ਹੋ। ਤੇ ਇੱਥੇ ਮੈਂ ਗਾਜਰ, ਮਟਰ ਤੇ ਸ਼ਿਮਲਾ ਮਿਰਚ ਐਡ ਕੀਤੀ ਹੈ। ਤੇ ਸ਼ਿਮਲਾ ਮਿਰਚ ਜ਼ਰੂਰ ਪਾਉਣਾ, ਇਹਦੇ ਨਾਲ ਬਹੁਤ ਹੀ ਚੰਗਾ ਸਵਾਦ ਆਉਂਦਾ ਹੈ, ਤੁਸੀਂ ਜ਼ਰੂਰ ਐਡ ਕਰਕੇ ਵੇਖਣਾ। ਤੇ ਪਨੀਰ ਤੇ ਸ਼ਿਮਲਾ ਮਿਰਚ ਦਾ ਕੰਬੀਨੇਸ਼ਨ ਤਾਂ ਵੈਸੇ ਵੀ ਬਹੁਤ ਚੰਗਾ ਲੱਗਦਾ ਹੈ। ਤੇ ਹੁਣ ਅਸੀਂ ਇਸ ਨੂੰ ਤਦ ਤੱਕ ਕੁੱਕ ਕਰਾਂਗੇ ਜਦ ਤੱਕ ਕਿ ਸਬਜ਼ੀਆਂ ਮਾੜੀਆਂ ਜੀਆਂ ਕੁੱਕ ਨਾ ਹੋ ਜਾਣ। ਤੇ ਇੱਥੇ ਮੈਂ ਸਬਜ਼ੀਆਂ ਨੂੰ ਪਕਾਉਣ ਵਾਸਤੇ 2 ਚਮਚ ਪਾਣੀ ਹੋਰ ਐਡ ਕਰ ਦਿੱਤਾ ਹੈ। ਤੇ 2 ਤੋਂ 3 ਮਿੰਟ ਲੋ ਫਲੇਮ ਤੇ ਕੁੱਕ ਕਰਾਂਗੇ ਇਹਨੂੰ ਚੰਗੀ ਤਰੀਕੇ ਨਾਲ, ਤਾਂ ਕਿ ਸਬਜ਼ੀਆਂ ਚੰਗੀ ਤਰੀਕੇ ਨਾਲ ਸੌਫਟ ਹੋ ਜਾਣ। ਬਹੁਤ ਜ਼ਿਆਦਾ ਸੌਫਟ ਨਹੀਂ ਕਰਨੀਆਂ, ਕਰੰਚ ਬਣਾ ਰਹਿਣਾ ਚਾਹੀਦਾ ਹੈ। ਤੇ 2-3 ਮਿੰਟ ਹੋ ਚੁੱਕੇ ਨੇ ਤੇ ਆਪਾਂ ਚੈੱਕ ਕਰ ਲਾਂਗੇ। ਤੇ ਇੱਥੇ ਗਾਜਰ ਕੁੱਕ ਹੋ ਚੁੱਕੀ ਹੈ ਤੇ ਸ਼ਿਮਲਾ ਮਿਰਚ ਵੀ ਮਾੜੀ ਜੀ ਕੁੱਕ ਹੋ ਚੁੱਕੀ ਹੈ, ਤੇ ਤੁਸੀਂ ਚੈੱਕ ਕਰ ਸਕਦੇ ਹੋ। ਤੇ ਮਟਰ ਜਿਹੜੇ ਉਹ ਵੀ ਕੁੱਕ ਹੋ ਚੁੱਕੇ ਨੇ ਤੇ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਕੁੱਕ ਹੋ ਚੁੱਕੀਆਂ ਨੇ। ਤੇ ਹੁਣ ਆਪਾਂ ਇਹਦੇ ਵਿੱਚ ਪਨੀਰ ਐਡ ਕਰਨਾ ਹੈ। ਤੇ ਪਨੀਰ ਜਿਹੜਾ ਹੈ ਉਹ ਹੋਮਮੇਡ ਹੈ ਤੇ ਚੰਗੀ ਤਰੀਕੇ ਨਾਲ ਮੈਂ ਇਸ ਤਰੀਕੇ ਨਾਲ ਹੱਥ ਨਾਲ ਹੀ ਕ੍ਰਸ਼ ਕਰਕੇ ਐਡ ਕਰ ਰਹੀ ਹਾਂ। ਜੇ ਤੁਸੀਂ ਮਾਰਕੀਟ ਵਾਲਾ ਲੈ ਰਹੇ ਹੋ ਤਾਂ ਤੁਸੀਂ ਗ੍ਰੇਟ ਕਰਕੇ ਵੀ ਐਡ ਕਰ ਸਕਦੇ ਹੋ। ਇਹ ਬਹੁਤ ਹੀ ਛੇਤੀ ਮਿਕਸ ਹੋ ਜਾਂਦਾ ਹੈ। ਤੇ ਤੁਸੀਂ ਵੇਖ ਸਕਦੇ ਹੋ ਕਿੰਨਾ ਸੌਫਟ ਪਨੀਰ ਜਿਹੜਾ ਹੈ ਉਹ ਦਿਸ ਰਿਹਾ ਹੈ। ਤੇ ਇਹਨੂੰ 2-3 ਮਿੰਟ ਵਾਸਤੇ ਅਸੀਂ ਭੁੰਨਾਂਗੇ। ਤੇ ਇਹਦੇ ਵਿੱਚ ਐਡ ਕਰਾਂਗੇ ਅੱਧਾ ਛੋਟਾ ਚਮਚ ਤੋਂ ਵੀ ਕਮ ਨਮਕ ਐਡ ਕੀਤਾ ਹੈ ਮੈਂ ਇੱਥੇ, ਕਿਉਂਕਿ ਨਮਕ ਜਿਹੜਾ ਹੈ ਉਹ ਮਾੜਾ ਜਿਹਾ ਕਮ ਲੱਗ ਰਿਹਾ ਸੀ ਮੈਨੂੰ, ਤੇ ਇਸ ਵਾਸਤੇ ਮੈਂ ਹੋਰ ਨਮਕ ਐਡ ਕੀਤਾ ਹੈ। ਤੇ ਤੁਸੀਂ ਆਪਣੇ ਸਵਾਦ ਦੇ ਅਨੁਸਾਰ ਐਡ ਕਰ ਸਕਦੇ ਹੋ। ਤੇ ਆਪਾਂ ਐਡ ਕਰਾਂਗੇ ਹੁਣ ਐਂਡ ਵਿੱਚ, ਜਿਹੜਾ ਤੁਸੀਂ ਇਹਦੇ ਉੱਤੇ ਦੇ ਵੇਖ ਸਕਦੇ ਹੋ ਕਿ ਕਿਸ ਤਰੀਕੇ ਨਾਲ ਜਿਹੜਾ ਘਿਓ ਹੈ ਉਹ ਦਿਸ ਰਿਹਾ ਹੈ। ਤੇ ਅੱਧਾ ਛੋਟਾ ਚਮਚ ਗਰਮ ਮਸਾਲਾ ਐਡ ਕਰ ਦਾਂਗੇ ਤੇ ਇਹਦੇ ਨਾਲ ਖੁਸ਼ਬੂ ਬਹੁਤ ਚੰਗੀ ਆਉਂਦੀ ਹੈ। ਤੇ ਐਂਡ ਵਿੱਚ ਇਹ ਜਿਹੜਾ
ਭੁਨੇ ਹੋਏ ਜੀਰੇ ਦਾ ਪਾਊਡਰ ਹੈ ਥੋੜ੍ਹਾ ਜਿਹਾ ਹੋਰ ਐਡ ਕੀਤਾ ਹੈ ਮੈਂ, ਅਤੇ ਹਰਾ ਧਨੀਆ। ਜੇ ਤੁਹਾਨੂੰ ਕਸੂਰੀ ਮੇਥੀ ਪਸੰਦ ਹੋਏ ਤਾਂ ਤੁਸੀਂ ਉਹ ਵੀ ਐਡ ਕਰ ਸਕਦੇ ਹੋ। ਅਤੇ ਇਹਨੂੰ ਐਡ ਕਰਨ ਤੋਂ ਬਾਅਦ ਚੰਗੀ ਤਰ੍ਹਾਂ ਮਿਕਸ ਕਰਾਂਗੇ ਅਤੇ ਉੱਤੇ ਤੁਸੀਂ ਵੇਖ ਸਕਦੇ ਹੋ ਕਿਹੋ ਜਿਹਾ ਕਲਰ ਆਇਆ ਹੈ। ਅਤੇ ਹੁਣ ਆਪਾਂ ਐਡ ਕਰਾਂਗੇ ਕਸੂਰੀ ਮੇਥੀ। ਕਸੂਰੀ ਮੇਥੀ ਜਿਹੜੀ ਹੈ ਉਹ ਮੈਂ ਤਵੇ 'ਤੇ ਮਾੜੀ ਜਿਹੀ ਭੁੰਨ ਲਈ ਸੀ, ਅਤੇ ਇਸ ਤਰੀਕੇ ਨਾਲ ਹੱਥ ਨਾਲ ਕ੍ਰਸ਼ ਕਰਕੇ ਐਡ ਕਰਨੀ ਹੈ, ਜਿਹਦੇ ਨਾਲ ਬਹੁਤ ਹੀ ਚੰਗੀ ਖੁਸ਼ਬੂ ਅਤੇ ਸਵਾਦ ਆਉਂਦਾ ਹੈ। ਅਤੇ ਹੁਣ ਆਪਾਂ ਗੈਸ ਬੰਦ ਕਰ ਦਾਂਗੇ ਅਤੇ ਇਹਨੂੰ ਕਵਰ ਕਰ ਦਾਂਗੇ 2-3 ਮਿੰਟ ਵਾਸਤੇ, ਤਾਂ ਕਿ ਜਿਹੜੇ ਵੀ ਮਸਾਲੇ ਅਤੇ ਕਸੂਰੀ ਮੇਥੀ ਅਸੀਂ ਐਡ ਕੀਤੀ ਹੈ, ਗਰਮ ਮਸਾਲਾ, ਉਹਦਾ ਸਭ ਦਾ ਫਲੇਵਰ ਜਿਹੜਾ ਹੈ ਉਹ ਇਹਦੇ ਵਿੱਚ ਰਚ ਬਸ ਜਾਵੇ, ਅਤੇ ਇਹਦਾ ਸਵਾਦ ਜਿਹੜਾ ਹੈ ਉਹ ਬਹੁਤ ਹੀ ਚੰਗਾ ਆਉਂਦਾ ਹੈ। ਤੁਸੀਂ ਪਰਾਂਠਿਆਂ ਨਾਲ ਸਰਵ ਕਰਕੇ ਵੇਖਣਾ, ਅਤੇ ਕੁਲਚੇ ਨਾਲ ਵੀ ਬਹੁਤ ਹੀ ਚੰਗੀ ਲੱਗਦੀ ਹੈ। ਅਤੇ ਜੇ ਤੁਸੀਂ ਮੈਨੂੰ ਕਮੈਂਟ ਕਰਕੇ ਦੱਸੋਗੇ ਤਾਂ ਮੈਂ ਅੰਮ੍ਰਿਤਸਰੀ ਪਨੀਰ ਭੁਰਜੀ ਦਾ ਵੀ ਵੀਡੀਓ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੀ। ਅਤੇ ਇੱਥੇ ਭੁਰਜੀ ਰੈਡੀ ਹੈ, 5 ਮਿੰਟ ਹੋ ਚੁੱਕੇ ਨੇ, ਅਤੇ ਹੁਣ ਆਪਾਂ ਇਹਨੂੰ ਸਰਵ ਕਰ ਲਾਂਗੇ। ਤੁਸੀਂ ਵੇਖ ਸਕਦੇ ਹੋ ਕਿ ਸਬਜ਼ੀਆਂ ਕਿੰਨੀਆਂ ਚੰਗੀਆਂ ਦਿਸ ਰਹੀਆਂ ਨੇ, ਅਤੇ ਇੱਥੇ ਸਾਡੀ ਪਨੀਰ ਭੁਰਜੀ ਰੈਡੀ ਹੈ। ਮੈਂ ਇੱਥੇ ਬ੍ਰੈਡ ਨਾਲ ਸਰਵ ਕੀਤੀ ਸੀ। ਤੁਸੀਂ ਨਾਸ਼ਤੇ ਵਾਸਤੇ, ਸਨੈਕਿੰਗ ਦੇ ਟਾਈਮ ਵਾਸਤੇ ਵੀ ਇਹਦੇ ਸੈਂਡਵਿਚ ਵੀ ਬਣਾ ਕੇ ਤੁਸੀਂ ਖਾ ਸਕਦੇ ਹੋ। ਅਤੇ ਇੱਕ ਵਾਰੀ ਜ਼ਰੂਰ ਦੱਸਣਾ ਕਿ ਤੁਹਾਨੂੰ ਮੇਰੀ ਰੈਸਿਪੀਜ਼ ਕਿਹੋ ਜਿਹੀ ਲੱਗ ਰਹੀਆਂ ਨੇ। ਜੇ ਰੈਸਿਪੀਜ਼ ਪਸੰਦ ਆ ਰਹੀਆਂ ਨੇ ਤਾਂ ਪਲੀਜ਼ ਮੇਰਾ ਹੌਸਲਾ ਵਧਾਓ, ਅਤੇ ਮੈਂ ਤੁਹਾਡੇ ਨਾਲ ਨਵੀਆਂ ਰੈਸਿਪੀਆਂ ਜ਼ਰੂਰ ਸ਼ੇਅਰ ਕਰਾਂਗੀ। ਅਤੇ ਇੱਥੇ ਤੁਸੀਂ ਵੇਖ ਸਕਦੇ ਹੋ ਪਨੀਰ ਭੁਰਜੀ ਰੈਡੀ ਹੈ ਸਾਡੀ, ਵੈਜੀਟੇਬਲ ਵਾਲੀ ਪਨੀਰ ਭੁਰਜੀ। ਜੇ ਤੁਹਾਨੂੰ ਚੀਜ਼ ਦਾ ਫਲੇਵਰ ਪਸੰਦ ਹੋਏ ਤਾਂ ਤੁਸੀਂ ਚੀਜ਼ ਵੀ ਐਡ ਕਰ ਸਕਦੇ ਹੋ, ਅਤੇ ਮੈਨੂੰ ਐਵੇਂ ਸਿੰਪਲ ਵੈਜੀਟੇਬਲ ਪਨੀਰ ਭੁਰਜੀ ਜ਼ਿਆਦਾ ਪਸੰਦ ਆਉਂਦੀ ਹੈ, ਅਤੇ ਮੈਂ ਐਵੇਂ ਬਣਾਈ ਹੈ। ਅਤੇ ਕਮੈਂਟ ਜ਼ਰੂਰ ਕਰਨਾ, ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਕਰੋ। ਤੁਹਾਡਾ ਬਹੁਤ ਬਹੁਤ ਧੰਨਵਾਦ ਮੇਰੀ ਵੀਡੀਓਜ਼ ਵੇਖਣ ਲਈ। ਜੇ ਤੁਸੀਂ ਇੱਥੇ ਤੱਕ ਵੀਡੀਓ ਵੇਖੀ ਹੈ ਤਾਂ ਤੁਹਾਡਾ ਦਿਲ ਤੋਂ ਸ਼ੁਕਰੀਆ ਪੂਰੀ ਵੀਡੀਓ ਵੇਖਣ ਲਈ। ਅਤੇ ਇਹਨੂੰ ਗਾਰਨਿਸ਼ ਕਰ ਲਾਂਗੇ ਧਨੀਏ ਨਾਲ, ਅਤੇ ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਸਤਿ ਸ਼੍ਰੀ ਅਕਾਲ, ਅਤੇ ਮਿਲਦੇ ਹਾਂ ਨਵੀਂ ਵੀਡੀਓ ਵਿੱਚ ਅਤੇ ਨਵੀਂ ਰੈਸਿਪੀ ਨਾਲ। ਸਤਿ ਸ਼੍ਰੀ ਅਕਾਲ।